ਪੰਜਾਬ ਵਿੱਚ ਕਰਜ਼ੇ ਦੇ ਸਤਾਏ ਕਿਸਾਨ ਨਿਤ ਖੁਦਕੁਸ਼ੀਆਂ ਕਰ ਰਹੇ ਨੇ। ਇਸ ਕਰਜ਼ੇ ਤੋਂ ਤੰਗ ਆ ਕੇ ਕਿਸਾਨਾਂ ਨੇ ਬੈਂਕਾਂ ਵੱਲੋਂ ਕਿਸਾਨਾਂ ਦੇ ਖਾਲੀ ਚੈੱਕ ਵਾਪਸ ਕਰਾਉਣ ਨੂੰ ਲੈ ਕੇ ਪਟਿਆਲਾ ਦੇ ਸਟੇਟ ਬੈਂਕ ਆਫ ਇੰਡੀਆ ਸ਼ੇਰਾਵਾਲਾ ਗੇਟ ਬ੍ਰਾਂਚ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਕਿਹਾ ਕਿ ਕੁਝ ਬੈਂਕ ਕਰਜ਼ ਵਸੂਲੀ ਲਈ ਕਿਸਾਨਾਂ ਵੱਲੋਂ ਦਿੱਤੇ ਚੈੱਕਾਂ ਦੀ ਵਰਤੋਂ ਕਿਸਾਨਾਂ ਖਿਲਾਫ਼ ਕਾਨੂੰਨੀ ਕਾਰਵਾਈ ਲਈ ਕਰਦੇ ਨੇ। ਕਿਸਾਨਾਂ ਦਾ ਇਹ ਵੀ ਕਹਿਣਾ ਕਿ ਬੈਂਕਾਂ ਵੱਲੋਂ ਕਰਜ਼ ਦੇਣ ਵੇਲੇ ਕਿਸਾਨ ਤੋਂ ਦੋ ਦੋ ਗਰੰਟੀਆਂ ਲਈਆਂ ਜਾਂਦੀਆਂ ਨੇ, ਇੱਕ ਜ਼ਮੀਨ ਦੇ ਕਾਗਜ਼ ਅਤੇ ਦੂਸਰਾ ਖਾਲੀ ਚੈੱਕ। ਇਸ ਤੋਂ ਬੈਂਕ ਵਾਲੇ ਬਾਅਦ ਵਿੱਚ ਕਿਸਾਨ ਦੇ ਖਿਲਾਫ਼ ਕ੍ਰਿਮੀਨਲ ਕੇਸ ਵਜੋਂ ਇਸਤੇਮਾਲ ਕਰਦੇ ਨੇ, ਜਿਸ ਖਿਲਾਫ਼ ਉਹ ਡਟੇ ਰਹਿਣਗੇ। ਕਿਸਾਨ ਯੂਨੀਅਨ ਸਟੇਟ ਜਿਹੜੀ ਭਾਰਤੀ ਸੂਨੀ ਏਕਤਾ ਟਕਾਉਂਦਾ, ਉਹਦੀ ਸੂਬਾ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ ਰੋਸ ਪ੍ਰਗਟਾਵਾ। ਇਹ ਸੰਕੇਤਕ ਆ, ਪਟਿਆਲੇ ਸੰਗਰੂਰ ਦੇ ਲੋਕ ਆਏ ਨੇ ਵੱਡੀ ਮਾਤਰਾ 'ਚ, ਬਾਕੀ ਜ਼ਿਲ੍ਹਿਆਂ 'ਚੋਂ ਟੋਕਨ ਆਉਣੇ ਨੇ। ਜੇ ਮਤਲਬ ਇਹਨਾਂ ਨੇ ਨਾ ਮੰਨਿਆ, ਇਸ ਤੋਂ ਪਹਿਲਾਂ ਅਸੀਂ ਪੜਾਅ ਦੋ ਲੰਘ ਚੁੱਕੇ ਹਾਂ। ਪਹਿਲਾਂ ਬੈਂਕਾਂ ਦੇ ਜਿਹੜੇ ਲੀਡ ਬੈਂਕ ਨੇ ਉਹਦੇ ਚੀਫ ਮੈਨੇਜਰ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ ਅਪਰਾਧੀਕਰਨ ਜਿਹੜਾ ਬੈਂਕ ਅਫਸਰ ਨਾ ਕਰਨ। ਪਹਿਲਾਂ ਇਹਨਾਂ ਨੇ ਆਪਣੀਆਂ ਜ਼ਮੀਨਾਂ ਸਾਡੀਆਂ ਗਹਿਣੇ ਕੀਤੀਆਂ ਹੋਈਆਂ ਨੇ, ਫਿਰ ਖਾਲੀ ਚੈੱਕ ਲੈ ਕੇ ਨੂੰ ਗਲਤ ਤਰੀਕੇ ਨਾਲ ਭਰ ਕੇ ਕਿਸਾਨਾਂ ਦੇ ਵਿਰੁੱਧ 420 ਅਤੇ 138 'ਚ ਪਰਚਾ ਦਰਜ ਕਰਾ ਕੇ ਕ੍ਰਿਮੀਨਲ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹਾਂ ਭੇਜ ਰਹੇ ਨੇ। ਉਹਨਾਂ ਨੇ ਸਮਨ ਕੱਢ ਰਹੇ ਨੇ, ਵਰੰਟ ਕੱਢ ਰਹੇ ਨੇ, ਕਿਸਾਨ ਵਿਚਾਰੇ ਜਲੀਲ ਹੋ ਕੇ ਖੁਦਕੁਸ਼ੀਆਂ ਦੇ ਰਾਹ ਪੈ ਰਹੇ ਨੇ। ਸਾਡੇ ਇਸ ਗੱਲ ਦੇ ਸਬੂਤ ਨੇ। ਅਸੀਂ ਰਿਜ਼ਰਵ ਬੈਂਕ ਦੇ GM ਬੈਂਕਿੰਗ ਨੂੰ ਵੀ ਮੰਗ ਪੱਤਰ ਦੇ ਆ ਡੈਪੂਟੇਸ਼ਨ ਲੈ ਕੇ, ਪਰ ਇਹਨਾਂ ਦੇ ਕੰਨ 'ਤੇ ਜੂ ਨਹੀਂ ਸਰਕਦੀ। ਹਾਰ ਕੇ ਅੰਤ ਵਿੱਚ ਸਾਨੂੰ ਇਹ ਰੋਸ ਪ੍ਰਗਟਾਵਾ ਕਰਨ ਆਇਆ। ਇਸ ਤੋਂ ਅਗਲਾ ਜਿਹੜਾ ਐਕਸ਼ਨ ਹੋਊਗਾ ਸਾਡਾ ਤਿੱਖਾ ਹੋਊਗਾ।